वे सोने दया कंगना वे सौदा इको जिहा दिल तेना ते दिल मंगना वे सौदा इको जिहा हाँ भी पड़ा किधर फिरदा वो तू किधर वेच किधर आ गया ही मैं प्रोग्राम पेश कर रहा सी किधर प्रोग्राम वो ये पंजाब स्टार टीवी चैनल दा प्रोग्राम है मनोरंजन मेला ते तू वेचा के होरी सवाल खड़े कर लग गया वो जा अपन कम करन दे चल मैनू भी दस दे किहड़े कम करने तो इत्थे वो कम कम मैं इत्थे खबरां पेश करनियां ने अपनी भाषा दे विच चल मैनू भी दस दे खबरां मैं भी सुनूं चार खबरां तू चैनल देखा कर तू खबर है ना सुने कर यूट्यूब ते जाओ चैनल साडा सब्सक्राइब करो पंजाब स्टार टीवी और उत्ते खबर लो नाले भंडा दियां गल्लां ऐनी सुनी दियां भंडा दियां गल्लां बधाई दे के सुनी दियां हुणे हुणे मैं सोमी कोलो बधाई लेके आया ते फेर अज खबरां पेश करन लगे ही अच्छा बिल्कुल चल कोई नहीं बधाई भी दे दांगे पर तू खबर भी दस नवी केड़ी आई है खबर खबर तैनू मैं हुणे दस दिना गा पहला तां लॉकडाउन च जिहड़ा पवाड़ा पैणा सी ओह बिल्कुल कैंसल हो और लॉकडाउन दी वजह कारण जिहड़ा पवाड़ा पैणा सी ओह फिर रद्द हो चुकिया कोरोना दी वजह करके ते एमी विर्क भाजी ने जो ट्रेलर पेश कीता सी ओह हुण फिल्म नहीं रिलीज़ हो रही हो सकदा कुछ टाइम तक रिलीज़ हो जाए तद तक लई असीं उहनां दे गीतां नाल ते होर गीतां नाल जां होर फिल्मां नाल अपना मनोरंजन करांगे बस बहुत आ एक वधाई हो गई चलो वधाई दे के हुण ओए थोड़ी वधाई होगी भंडा कोई पांच सात खबरां दा सुना दे कोई नवे नवे गाने बारे दस दे मैनू भी आ शेरा तू वधाई जाना वधाई जाना तू वधाई जाना खबरां ते तू भी वधाई मांगदा फिर मैं खबरां वधाई जाना तां फिर की हो गया रख वधाई फिर रख 500 रुपया आ जा ए वधाई थोड़ी है ते तू भी खबरां उहनां नूं सुना रिहा मैनूं थोड़ी दस रिहा मैं तां उह धक्के नाल सुन रिहा तेरे कोल ओए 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 बचो मेरे तों मैं तेनू दसा मैं भंड दे नाल नाल मैं हथियार भी चक्की फिरदा समझा मैनू कम करन दे हाँ जी दोस्तों जिवें तुहानू पता के अपने फेमस सिंगर मूसेवाला जी एक फिल्म शूट कर रहे सी मूसा जट जिहदी शूटिंग बिल्कुल मुकम्मल हो चुकी है ते बहुत ही जल्द वह दर्शकों तक जरूर पहुँचेगी ठीक है ना ठीक है हुण पुछ होर की पुछना चाहुंदा तू ਭੰਡਾ ਨੂੰ ਸਾਰੀ ਨੌਲੇਜ ਹੁੰਦੀ ਹੈ ਵੀਰੇ ਸਾਰੀ ਪੁੱਛੋ ਹੁਣੇ ਹੁਣੇ ਤੂੰ ਭੰਡ ਸੀ ਹੁਣੇ ਹੁਣੇ ਤੂੰ ਹੋਰ ਰਿਐਕਸ਼ਨ ਜੇ ਕਰਨ ਲੱਗਾ ਓਏ ਚੈਨਲ ਦੇ ਹਿਸਾਬ ਨਾਲ ਚੱਲਣਾ ਪੈਂਦਾ ਈ ਛੋਟੇ ਪੁੱਛ ਹੋਰ ਪੁੱਛ ਕੁਛ ਚੱਲ ਇਹ ਤਾਂ ਤੂੰ ਚੈਨਲ ਦੇ ਹਿਸਾਬ ਨਾਲ ਸਾਰਿਆਂ ਨੂੰ ਖਬਰਾਂ ਦੇ ਰਿਹਾ ਮੈਂ ਤਾਂ ਖਬਰਾਂ ਧੱਕੇ ਨਾਲ ਸੁਣ ਰਿਹਾ ਪਰ ਜੇ ਤੂੰ ਇੰਨਾ ਹੀ ਜਾਣਕਾਰ ਆ ਹੁਣ ਜਿਵੇਂ ਜਿਵੇਂ ਮੈਂ ਪੁੱਛੂ ਉਵੇਂ ਦੱਸ ਪਰ ਪੁੱਛੋ ਮੈਂ ਬਹੁਤ ਵੱਡਾ ਜਾਣਕਾਰ ਆ ਪੁੱਛੋ ਤੁਸੀਂ ਐਂ ਦੱਸ ਪਰ ਸ਼ਹਿਰੀ ਮਾਨ ਦਾ ਕਿਹੜਾ ਗਾਣਾ ਆ ਰਿਹਾ ਨਵਾਂ अमृत मान दा केड़ा गाना रे अमृत मान प्रेम ढिल्लों दे नाल अमृत मान जी आ रहे ने गाना लेके पुराने पुराने जिन्हों पेश कर रहे सिद्धू मूसेवाला थोड़े बहुत टमाटर टमूटर तू भी खा ली क्यों की हो जू तेरा भी खून वाजू की पूरा गोरा ही हो जाए काला हो जाना गोरा तो साडा बंटू लाइटा ला के कर दिंदा ਆਹੋ ਵੇਖਿਆ ਮੈਂ ਤੈਨੂੰ ਕਿੰਨਾ ਕੁ ਗੋਰਾ ਦੱਸਦਾ ਤੂੰ ਟੀਵੀ ਤੇ ਬੇਸ਼ੱਕ ਮੈਂ ਕਾਲਾ ਦਿਖਦਾ ਪਰ ਸਾਡੇ ਕਾਲੇ ਵੀਰਾਂ ਵਾਸਤੇ ਕਲਾਕਾਰ ਵੀਰ ਜ਼ਰੂਰ ਸੋਚ ਰਹੇ ਨੇ ਗੀਤਾ ਜੈਲਦਾਰ ਗੀਤ ਲੈ ਕੇ ਆ ਰਿਹਾ ਬਲੈਕ ਮੁੰਡੇ ਐ ਤਾਂ ਪਹਿਲਾਂ ਵੀ ਆਇਆ ਸੀ ਕਾਲਾ ਘੋੜਾ ਤੇ ਕਾਲਾ ਘੋੜਾ ਗੀਤ ਸੀ ਕਾਲਾ ਘੋੜੇ ਤੇ ਸੀ ਇਹ ਬੰਦਿਆਂ ਤੇ ਆ ਗੱਲੇ ਮਾਰਦਾ ਤੂੰ ਮੇਰਾ ਪ੍ਰੋਗਰਾਮ ਨਾ ਖਰਾਬ ਕਰ ਜੇ ਕੋਈ ਗੱਲਬਾਤ ਕਰਨੀ ਤਾਂ ਕੱਲ੍ਹ ਤੇ ਫਟਾਫਟ ਚਲੋ ਇੱਥੋਂ ਹੁਣ ਫਿਲਮ ਦੱਸ ਫਿਰ ਕਿਹੜੀ ਆ ਰਹੀ ਹੈ ਫਿਲਮ ਜੈ ਇੰਸਟਾਗ੍ਰਾਮ ਬਾਬਾ ਜੀ ਜੈ ਇੰਸਟਾਗ੍ਰਾਮ ਬਾਬਾ ਜੀ ਪ੍ਰਗਟ ਹੋ ਫਿਲਮ ਆ ਰਹੀ ਹੈ ਡੈਡੀ ਕੂਲ ਮੁੰਡੇ ਫੁੱਲ 2 ਅਪਡੇਟ ਸਾਡੇ ਕੋਲ ਪਹੁੰਚ ਗਈ ਤੂੰ ਵੀਰੇ ਹੋਰ ਗੱਲ ਪੁੱਛ ਕੁਛ ਤੇ ਜਾ ਆਪਣੀ ਸੁਣਾ ਤੇ ਜਾ ਪਹਿਲਾਂ ਵੀ ਆਈ ਸੀ ਇਹ ਪੰਡਾ 2 ਆ ਰਹੀ ਹੈ ਇਹ ਗੱਲ ਸੁਣਦੇ ਨਹੀਂ
ਗੱਲ ਕੀ ਹੈ? ਤੂੰ ਦੱਸਦਾ ਤਾਂ ਹੈ ਨੀ ਸਵਾਰ ਕੇ, ਤੂੰ ਇੱਕ ਵਾਰੀ ਚ ਨਿਬੇੜ ਦਿੰਦਾ ਗੱਲ, ਪੂਰੀ ਗੱਲ ਵੀ ਦੱਸਿਆ ਕਰ। ਪੂਰੀ ਗੱਲ ਪੁੱਛ ਮੇਰੇ ਤੋਂ, ਪੂਰੀ ਡਿਟੇਲ ਨਾ ਪੁੱਛ, ਪੁੱਛੋ ਕਿੰਨੀ ਤਰੀਕ ਨੂੰ ਆ ਰਹੀ ਫਿਲਮ ਇਹ? ਤਰੀਕ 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 ਤੇ ਤਰੀਕ ਤਰੀਕ ਤੇ ਤਰੀਕ ਤਰੀਕ ਤੈਨੂੰ ਮੈਂ ਹਜੇ ਨਹੀਂ ਦੱਸਾਂ, ਕਿਉਂਕਿ ਕਰੋਨਾ ਕਰਕੇ ਕੁਛ ਅੱਗੇ ਪਿੱਛੇ ਵੀ ਹੋ ਸਕਦਾ ਹੈ। ਆ ਜ਼ਰੂਰ ਰਹੀ ਹੈ, ਐਕਸਾਈਟਡ ਰਹੋ, ਵੇਖੋ ਜੇ ਜ਼ਰੂਰ, ਤਰੀਕ ਵੀ ਜਲਦੀ ਤੁਹਾਡੇ ਤਾਈਂ ਅਪਡੇਟ ਕਰਾਂਗੇ। ਇਹ ਭੰਡਾ ਕਰੋਨਾ ਤੇ ਪਾਬੰਦੀਆਂ ਤਾਂ ਹਵਾ ਲੱਗੀਆਂ, ਕਰੋਨਾ ਦੇ ਕਰਕੇ ਜਿਵੇਂ ਫਿਲਮਾਂ ਵੀ ਰੋਕ ਰੋਕ ਆਉਂਦੀਆਂ, ਕਈ ਸਾਰੇ ਕੰਮ ਰੋਕੇ ਪਏ ਆ, ਪਾਬੰਦੀਆਂ ਲਾ ਦਿੱਤੀਆਂ। ਤੇ ਤੂੰ ਪਤੰਦਰਾ ਮਾਸਕ ਤਾਂ ਲਾਉਣਾ ਡੁੱਬਿਆ, ਤੇ ਤੂੰ ਤਾਂ ਸ਼ਰਟ ਵੀ ਲਾਈ ਫਿਰਦਾ। ਏ ਵੀਰ ਜੀ, ਰੋਡ ਤੇ ਪਾਬੰਦੀਆਂ ਨੇ, ਸਮਝੇ? ਸਟੂਡੀਓ ਚ ਹੈ ਨਹੀਂ, ਸਟੂਡੀਓ ਚ ਅਸੀਂ ਡਿਸਟੈਂਸ ਰੱਖੀਦਾ, ਤੂੰ ਉੱਤੇ ਚੜਦਾ ਉਹਨੇ ਰੱਖ ਡਿਸਟੈਂਸ, ਡਿਸਟੈਂਸ ਬਣਾ ਕੇ ਰੱਖੋ ਤੁਸੀਂ ਵੀ। ਬਾਰਦਾ ਹੈ ਡਿਸਟੈਂਸ ਇਥੋਂ, ਇਹਨਾਂ ਦਾ ਤਾਂ ਮੌਸ਼ਕ ਮਰੀ ਜਾਂਦਾ ਤੇਰੇ ਚ। ਵੀਰੇ ਸੈਂਟ ਦਾ ਲਾਇਆ ਸੀ, ਪਰ ਮੂਲੀ ਵਾਲੇ ਪਰੌਠਿਆਂ ਨੇ ਸਭ ਸਿਸਟਮ ਖਰਾਬ ਕਰਤਾ। ਹੁਣ ਥੋੜੇ ਖਾਇਆ ਕਰਨਾ, ਫਿਰ ਹੁਣ ਮੂਲੀਆਂ ਦੀ ਹੋਰ ਲਾਂਗੇ। ਅੱਛਾ, ਤੂੰ ਮੇਰਾ ਪ੍ਰੋਗਰਾਮ ਵਿੱਚ ਨਾ ਬਹੁਤ ਇੰਟਰਫੇਅਰ ਕਰ ਲਿਆ, ਤੈਨੂੰ ਮੈਂ ਦੱਸਾਂ ਹੀ, ਸਮਝਿਆ? ਤੂੰ ਮੇਰੇ ਕੰਮ ਦੀ ਮਤਲਬ ਮੈਨੂੰ ਕੰਮ ਕਰਨ ਦੇ ਮਤਲਬ ਕਿ ਮੈਂ ਖਬਰਾਂ ਪੇਸ਼ ਕਰਨੀਆਂ ਨੇ ਚੈਨਲ, ਮੈਂ ਤੇਰੇ ਕੰਮ 'ਚ ਕੀ ਪਵਾੜਾ ਪਾਤਾ? ਪਵਾੜੇ ਤੇ ਪਵਾੜੇ ਤਾਂ ਪਾ ਰਿਹਾ ਹੀ ਹੈ ਤੂੰ, ਕੀ ਪਵਾੜਾ ਪੈ ਗਿਆ? ਮੈਂ ਭੰਡ ਸੀ, ਤੂੰ ਕੁਛ ਹੋਰ ਹੀ ਬਣਾ ਛੱਡੇ, ਮੈਂ ਆਪਦੀ ਲੈ ਹੀ ਭੁੱਲ ਗਿਆ। ਭੰਡਾ ਤੈਨੂੰ ਐ ਪਤਾ, ਇੱਕ ਪਵਾੜਾ ਹੋਰ ਪੈ ਗਿਆ। ਕੀ ਪਵਾੜਾ? ਫੈਲ ਮਾਰੀ ਸੀ ਉਹਦਾ ਕਰੋਨਾ ਨੇ, ਫੇਰ ਪਵਾੜਾ ਪਾਤਾ। ਉਹਦੇ ਬਾਰੇ ਤਾਂ ਮੈਂ ਦੱਸ ਹੀ ਦਿੱਤਾ ਹੈ। ਯਾਰ ਬੱਤਰੀ, ਮੈਂ ਤਾਂ ਖਾ ਭੁੱਲ ਗਿਆ ਹੋਣਾ ਕਿਤੇ, ਭੁੱਲਣ ਵਾਲੀ ਚੀਜ਼ ਨਹੀਂ ਮੈਂ। ਉਹ ਕੱਲੇ ਹੋਰ ਹੀ ਗੱਲਾਂ ਯਾਦ ਰੱਖਦਾ ਕਿ ਕਦੇ ਕੋਈ ਵਧੀਆ ਸੂਫੀ ਕਲਾਕਾਰ ਦੇ ਗਾਣੇ ਵੀ ਯਾਦ ਰਹਿੰਦੇ ਆ? ਰਹਿੰਦੇ ਆ। ਚੱਲ ਸਤਿੰਦਰ ਸਰਤਾਜ ਬਾਰੇ ਦੱਸ ਫਿਰ, ਉਹਨਾਂ ਦਾ ਕਿਹੜਾ ਗੀਤ ਹੈ? ਸਤਿੰਦਰ ਸਰਤਾਜ ਦੀ ਲੈ ਕੇ ਆ ਰਹੇ ਨੇ ਬਾਰੀ, ਖੋਲ ਬਾਰੀ ਖੋਲ ਗੀਤ ਵੀਰੇ ਆ ਚੁੱਕਿਆ ਯੂਟਿਊਬ ਤੇ, ਸਰਚ ਮਾਰ ਤੇ ਸੁਣੋ ਸਤਿੰਦਰ ਸਰਤਾਜ ਦੀ ਆਵਾਜ਼ ਵਿੱਚ। ਕਿਉਂ ਮੰਨਦਾ ਬਾਬਿਆਂ ਨੂੰ, ਐਵੇਂ ਨੀ ਵੀਰੇ ਚੈਨਲ ਵਾਲਿਆਂ ਨੇ ਰੱਖਿਆ ਮੈਨੂੰ। ਭੰਡਾ ਕੱਲਾ ਜੇ ਸਟੂਡੀਓ ਚ ਤੁਰਿਆ ਫਿਰਦਾ, ਖੌਰ ਪਾਉਂਦਾ ਕਿ ਦਿੱਲੀ ਵੀ ਜਾਇਆ ਕਿਸਾਨੀ ਮੋਰਚੇ ਤੇ? ਦਿੱਲੀ ਵੀਰੇ, ਦਿੱਲੀ ਗਏ ਸੀ ਅਸੀਂ, ਦਿੱਲੀ ਵੀ ਰੰਗ ਬੰਨੇ ਆ ਅਸੀਂ, ਸਾਡੇ ਸਿੰਗਰ ਭਰਾ ਵੀ ਨੇ ਉੱਥੇ ਤੇ ਸਾਡੇ ਹੋਰ ਭਰਾ ਵੀ ਨੇ ਉੱਥੇ। ਤੂੰ ਵੀਰੇ ਬਿਲਕੁਲ ਟੌਪ ਦੀ ਗੱਲ ਕੀਤੀ ਹੈ, ਚੰਗੀ ਗੱਲ ਕੀਤੀ ਹੈ, ਮੈਂ ਤੇਰੀ ਗੱਲ ਨਾਲ ਬਿਲਕੁਲ ਸਹਿਮਤ ਹਾਂ। ਜਣ ਮੈਂ ਤਾਂ ਜਾਵੜਿਆ, ਤੂੰ ਗਿਆ ਹੀ ਸੀ? ਮੈਂ ਵੀ ਗਿਆ ਸੀ। ਅੱਛਾ, ਤੂੰ ਕੀ ਕੀਤਾ ਉੱਥੇ? ਕਰਨਾ ਕੀ ਆ, ਜਿਹੜਾ ਫਰਜ਼ ਬਣਦਾ ਸਾਰਿਆਂ ਦਾ, ਉੱਥੇ ਜਾ ਕੇ ਸਹਿਯੋਗ ਪਾਉਣਾ। ਅੱਛਾ, ਕੀ ਪਾਇਆ ਤੁਸੀਂ ਜੋ? ਅਰੇ ਕੀ ਪਾਇਆ ਤੂੰ? ਸਭ ਤੋਂ ਵੱਡਾ ਸਹਿਯੋਗ ਮੋਰਚੇ ਤੇ ਜਾ ਕੇ ਹਾਜ਼ਰੀ ਭਰਨਾ ਹੁੰਦਾ। ਅੱਛਾ, ਹਾਂ, ਪੈਸਾ ਪੂਸਾ ਨਹੀਂ ਭੇਜਿਆ ਕੋਈ? ਉਹ ਤੇਰੀ ਤਾਂ ਭੰਡਾ ਪੈਸੇ ਤੇ ਨਿਗਾਹ ਰਹਿੰਦੀ ਆ, ਕੀ ਵੀਰੇ ਵਧਾਈ ਲੈਣੀ ਹੈ, ਕਿਹਨੇ ਲਏ ਕੱਲੇ ਪੈਸੇ ਬਾਰੇ ਨਹੀਂ ਸੋਚੀ ਜਾਂਦਾ। ਅੱਛਾ, ਜੇ ਕੋਈ ਨਹੀਂ ਪੈਸਾ ਦੇ ਸਕਦਾ, ਉਹ ਵੈਸੇ ਵੀ ਜਾ ਸਕਦਾ, ਸਹਿਯੋਗ ਦੇ ਸਕਦਾ। ਅੱਛਾ, ਟਾਈਮ ਦੇ ਦੇ ਕੱਲਾ, ਟਾਈਮ ਦੇ ਸਕਦਾ। ਹਾਂ ਬਿਲਕੁਲ ਬਿਲਕੁਲ, ਇਹ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਕਿਸਾਨੀ ਮੋਰਚੇ ਦੇ ਕੁਛ ਦੇਣ ਚੱਲੀਏ, ਲੈ ਕੇ ਨਹੀਂ ਆਉਣਾ। ਤੇ ਆਪਣੇ ਕੁਲਦੀਪ ਰਸੀਲਾ ਦਾ ਵੀ ਗਾਣਾ ਆਇਆ, ਧੰਨਵਾਦ ਦਿੱਲੀਏ, ਹੈਨਾ, ਬਹੁਤ ਸੋਹਣਾ ਗੀਤ ਗਾਇਆ ਵੀਰ ਜੀ ਨੇ, ਬਹੁਤ ਸੋਹਣਾ। ਸਾਰੇ ਕਲਾਕਾਰ ਬਹੁਤ ਵਧੀਆ ਸਹਿਯੋਗ ਦੇ ਰਹੇ ਆ। ਵੈਸੇ ਮੈਂ ਸੁਣਿਆ ਕਿਸਾਨ ਐਂਥਮ 2 ਵੀ ਸੁਣਿਆ, 1 ਵੀ ਸੁਣਿਆ, 2 ਦੇ ਵਿੱਚ ਬਹੁਤ ਸੋਹਣਾ, ਸਾਰਿਆਂ ਨੇ ਵਧੀਆ ਵਿਚਾਰ ਦਿੱਤੇ ਆ। ਉਸ ਤੋਂ ਬਾਅਦ ਸ਼੍ਰੀ ਬਰਾੜ ਦਾ ਇੱਕ ਹੋਰ ਵੀ ਆ ਰਿਹਾ ਗੀਤ, ਬੂਹਾ, ਉਹ ਡਿਊਟ ਗੀਤ ਹੈ ਵੀਰ ਜੀ, ਈਸ਼ਾ ਗੁਪਤਾ ਦੇ ਨਾਲ ਆ ਰਿਹਾ ਉਹ। ਭੰਡਾ ਖਾਸੀ ਖਬਰ ਆ ਤਾਂ, ਖਾਸੀ ਖਬਰ ਰੱਖਣੀ ਪੈਂਦੀ ਆ ਯਾਰ, ਮੈਨੂੰ ਭਾਂਡੀ ਰਹਿਣ ਦੇ ਨਾ ਤੂੰ, ਫਿਰ ਮੇਰਾ ਟੌਪਿਕ ਚੇਂਜ ਨਾ ਕਰ। ਭੰਡਾ ਤੈਨੂੰ ਐ ਪਤਾ, ਆਪਣੇ ਸਭ ਦੇ ਲੋਕਪ੍ਰਿਯ ਗਾਇਕ ਰਾਜ ਬਰਾੜ ਜੀ, ਉਹਨਾਂ ਦੀ ਬੇਟੀ ਵੀ ਫਿਲਮਾਂ 'ਚ ਆ ਗਈ ਹੈ। ਬਿਲਕੁਲ ਪਤਾ ਜੀ, ਮੂਸਾ ਜੱਟ 'ਚ, ਉਹੀ ਤਾਂ ਹੈ, ਤੈਨੂੰ ਨਹੀਂ ਲੱਗਦਾ ਪਤਾ ਹੋਣਾ। ਰਾਜ ਬਰਾੜ ਜੀ ਦੀ ਹਿਸਟਰੀ ਬਾਰੇ ਵੀ ਸਾਡੇ ਚੈਨਲ ਦੇ, ਆਪਣੇ ਯੂਟਿਊਬ ਚੈਨਲ ਤੇ ਪੋਸਟ ਪਾਈ ਹੋਈ ਹੈ ਹਸਤੀਆਂ ਪ੍ਰੋਗਰਾਮ ਵਿੱਚ, ਤੁਸੀਂ ਉਸਨੂੰ ਵੀ ਉਹਨਾਂ ਦੀ ਬਾਇਓਗ੍ਰਾਫੀ ਬਾਰੇ ਜਾਣ ਸਕਦੇ ਹੋ। ਇੰਨਾ ਹੀ ਨਹੀਂ, ਇਹਨਾਂ ਦੀ ਬੇਟੀ ਸਵਿਤਾਜ ਬਰਾੜ ਦੀ ਇੰਟਰਵਿਊ ਵੀ ਪਈ ਹੋਈ ਹੈ ਸਾਡੇ ਚੈਨਲ ਤੇ। ਦੇਖੋ ਪੰਡਾ, ਮੈਂ ਤੈਨੂੰ ਦੱਸਾਂ ਨਾ, ਮੈਂ ਸਾਰੀ ਖਬਰ ਰੱਖਦਾ, ਭੰਡ ਹੁੰਦੇ ਹੀ ਆ, ਖਬਰਾਂ ਤਾਂ ਚੰਗੀਆਂ ਰੱਖਦਾ ਭੰਡਾ ਤੂੰ। ਹਾਂ ਹਾਂ ਬਿਲਕੁਲ ਰੱਖਦਾ। ਤੈਨੂੰ ਇੱਕ ਗੱਲ ਪਤਾ, ਜੋ ਅੱਜ ਜਾਂ ਪਿੱਛੇ ਫਿਲਮਾਂ ਰਿਲੀਜ਼ ਹੋਈਆਂ ਸੀ ਨਾ ਪਿਛਲੇ ਸਾਲ, ਉਹਨਾਂ ਦੇ ਨੈਸ਼ਨਲ ਅਵਾਰਡ ਦੀ ਲਿਸਟ ਵੀ ਆ ਚੁੱਕੀ ਹੈ, ਤੈਨੂੰ ਪਤਾ ਇਹਨਾਂ ਬਾਰੇ? ਮੈਨੂੰ ਪਤਾ। ਕੀ ਪਤਾ ਤੈਨੂੰ ਉਸ ਬਾਰੇ? ਫਿਲਮ ਅਵਾਰਡ ਮਿਲਿਆ, ਪੰਜਾਬੀ ਫਿਲਮ,
ਰੱਬ ਦਾ ਰੇਡੀਓ 2 ਨੂੰ ਰੱਬ ਦਾ ਰੇਡੀਓ 2 ਤੇ ਬਹੁਤ ਹੀ ਸੋਹਣੇ ਢੰਗ ਨਾਲ ਉਹ ਫਿਲਮ ਬਣੀ ਹੋਈ ਸੀ ਦੋਸਤੋ ਤੇ ਤੁਸੀਂ ਦੇਖੀ ਵੀ ਹੋਣੀ ਆ ਸਾਰਿਆਂ ਨੂੰ ਨੈਸ਼ਨਲ ਅਵਾਰਡ ਦੀ ਲਿਸਟ ਜੋ ਪਿੱਛੇ ਹੁਣ ਨਿਕਲੀ ਹੈ ਉਸ ਵਿੱਚ ਰੱਬ ਦਾ ਰੇਡੀਓ 2 ਨੂੰ ਨੈਸ਼ਨਲ ਅਵਾਰਡ ਮਿਲ ਚੁੱਕਾ ਹੈ ਤੇ ਵਧਾਈਆਂ ਦੇ ਪਾਤਰ ਨੇ ਉਸ ਫਿਲਮ ਵਿੱਚ ਕਲਾਕਾਰ ਤੇ ਉਸ ਫਿਲਮ ਦੇ ਡਾਇਰੈਕਟਰ ਜਿੰਨੇ ਵੀ ਕੰਮ ਕਰਨ ਵਾਲੇ ਸੀ ਵਾਕਈ ਬਹੁਤ ਸੋਹਣੀ ਫਿਲਮ ਬਣਾਈ ਸੀ ਸਾਰਿਆਂ ਨੇ ਤਰਸੇਮ ਜੱਸੜ ਦਾ ਬਹੁਤ ਸੋਹਣਾ ਕਿਰਦਾਰ ਹੈ ਬਿਲਕੁਲ ਇਹ ਫਿਲਮ ਨੂੰ ਹੀ ਨਹੀਂ ਸਾਡੇ ਫਿਲਮਾਂ 'ਚ ਆਏ ਗੀਤ ਨੂੰ ਵੀ ਅਵਾਰਡ ਮਿਲਿਆ ਹੈ ਪਤਾ ਕਿਹੜਾ ਦੱਸ ਪੀ ਪ੍ਰਾਗ ਦਾ ਗਾਇਆ ਹੋਇਆ ਗੀਤ ਮਿੱਟੀ ਉਸ ਨੂੰ ਵੀ ਨੈਸ਼ਨਲ ਅਵਾਰਡ ਮਿਲਿਆ ਹੈ ਵੀਰ ਜੀ ਪੂਰੀ ਨੌਲੇਜ ਰੱਖੀ ਦੀ ਹੈ ਤੇ ਇੱਕ ਉਹ ਐਕਟਰ ਨੇ ਉਹ ਕੰਗਣਾ ਉਹਨੂੰ ਵੀ ਨੈਸ਼ਨਲ ਅਵਾਰਡ ਮਿਲਿਆ ਹੈ ਪੁੱਛੋ ਕੁਛ ਹੋਰ ਪੁੱਛੋ ਕੁਛ ਹੋਰ ਮੈਂ ਗੱਲ ਦੱਸ ਇੰਨੀ ਗਰਮੀ ਤਾਂ ਹਜੇ ਆਈ ਨਹੀਂ ਤੂੰ ਪਹਿਲੇ ਕੱਪੜਿਆਂ ਚੋਂ ਬਾਹਰ ਆ ਫਿਰਦਾ ਅਸੀਂ ਵੀਰੇ ਅਪਡੇਟ ਰਹੀਦਾ ਮੌਸਮ ਤੋਂ ਪਹਿਲਾਂ ਸਿਆਲ ਮਗਰੋਂ ਹੁੰਦਾ ਮੈਂ ਨਹਾਉਣਾ ਪਹਿਲਾਂ ਬੰਦ ਕਰ ਦਿੰਦਾ ਇਸੇ ਤਰ੍ਹਾਂ ਗਰਮੀ ਮਗਰੋਂ ਹੁੰਦੀ ਹੈ ਮੈਂ ਵੀ ਲੀੜਿਆਂ ਚੋਂ ਬਾਹਰ ਪਹਿਲਾਂ ਹੋ ਜਾਂਦਾ ਸਮਝਿਆ ਮੌਸਮ ਨੂੰ ਡਰਾ ਕੇ ਰੱਖੀਦਾ ਮੈਂ ਮੱਛਰ ਨਾਲ ਲੜਦਾ ਹੁੰਦਾ ਤਾਂ ਕਰਕੇ ਲਾਈ ਇਸ ਮੱਛਰ ਨਾਲ ਅਪਡੇਟ ਬਾਅਦ ਚ ਰਿਹਾ ਕਰ ਪਹਿਲਾਂ ਤੂੰ ਖਬਰਾਂ ਨਾਲ ਹੀ ਅਪਡੇਟ ਰਿਹਾ ਕਰ ਤੂੰ ਮਰਵਾਵੇਂਗਾ ਮੈਨੂੰ ਮੈਂ ਖਬਰਾਂ ਦੇਣੀਆਂ ਸੀ ਤੂੰ ਹੋਰ ਹੀ ਕੁਛ ਕੰਮ ਛੁਡਾ ਕੇ ਬਹਿ ਗਿਆ ਮੇਰਾ ਨਾਲੇ ਮੈਂ ਕਿੰਨੇ ਵਾਰੀ ਕੱਟ ਕੱਟ ਕੇ ਕਿਹਾ ਮੈਨੂੰ ਭੰਡ ਰਹਿਣ ਦੇ ਭੰਡ ਰਹਿਣ ਦੇ ਭੰਡ ਰਹਿਣ ਦੇ ਐਤਕੀ ਹੋਰ ਨਵੀਂ ਫਿਲਮ ਕਿਹੜੀ ਆਈ ਹੈ ਭੰਡਾ ਫਿਲਮ ਨਵੀਂ ਫਿਲਮ ਫਿਲਮ ਨਵੀਂ ਫਿਲਮ ਇੱਕ ਤਾਂ ਫਿਲਮ ਆਈ ਹੋਣ ਵਾਲੀ ਆ ਮੁੰਡੇ ਫੂਲ ਤੇ ਹੋਰ ਫਿਲਮ ਕਿਹੜੀ ਆਉਣ ਵਾਲੀ ਆ ਅੜ ਗਿਆ ਲੱਗਦਾ ਭੰਡਾ ਤੂੰ ਮੈਨੂੰ ਪ੍ਰਗਟ ਕਰਨ ਦੇ ਮੇਰਾ ਇੰਸਟਾ ਬਾਬਾ ਹਾਜ਼ਰ ਹੋ ਬਾਬਾ ਜੀ ਕਿਰਪਾ ਕਰੋ ਕਿਰਪਾ ਕਰੋ ਕਿਰਪਾ ਕਰੋ ਬਾਬਾ ਜੀ ਧਿਆਨ ਨਹੀਂ ਲੱਗ ਰਿਹਾ ਮੇਰਾ ਧਿਆਨ ਤੇਰਾ ਕਾਹਦਾ ਲੱਗਣਾ ਮੈਨੂੰ ਲੱਗਦਾ ਪਾਬੰਦੀ ਲੱਗ ਗਈ ਤੇਰੇ ਤੇ ਵੀ ਪਾਬੰਦੀ ਕਿਉਂ ਤੇਰੇ ਧਿਆਨ ਤੇ ਤਾਂ ਨਹੀਂ ਪਾਬੰਦੀ ਲੱਗਦੀ ਕਿਤੇ ਸਰਕਾਰ ਨੇ ਵੀ ਇਹਦੇ 'ਚ ਕਰੋਨਾ ਵੜਨਾ ਸ਼ੁਭ ਬੋਲ ਜੈ ਹੋ ਇੰਸਟਾ ਬਾਬਾ ਦੀ ਇਹਨਾਂ ਤੇ ਪਾਬੰਦੀਆਂ ਨਾ ਲਵਾ ਓਏ ਨਾ ਲਵਾ ਪਾਬੰਦੀਆਂ ਨੇ ਤਾਂ ਰੋਕ ਰੱਖੀਆਂ ਫਿਲਮਾਂ ਆਉਣ ਕਿੱਥੇ ਦਿੰਦੇ ਆ ਬਿਲਕੁਲ ਇਹ ਗੱਲ ਤੇਰੀ ਖਬਰਾਂ ਦੇ ਵਿੱਚ ਹੀ ਫਿਲਮ ਆਉਂਦੀ ਆ ਅਸਲ ਦਾ ਸਵਾਦ ਤਾਂ ਪੋਸਟਰਾਂ ਤੇ ਹੁੰਦੀ ਆ ਰਹੀ ਆ ਉਸ ਤੋਂ ਬਾਅਦ ਪਤਾ ਲੱਗਦਾ ਕਿ ਫਿਲਮ ਰੁਕ ਚੁੱਕੀ ਹੈ ਮੂਵੀ ਆ ਰਹੀ ਹੈ ਜੱਟ ਬ੍ਰਦਰ ਚੋਰੀ ਤੇ ਜਸ ਮਾਨਕ ਲੈ ਕੇ ਆ ਰਹੇ ਆ 9 ਜੁਲਾਈ ਨੂੰ ਠੀਕ ਆ ਪੰਡਾ ਗੱਲ ਬਣ ਰਹੀ ਹੈ ਲੱਗਦਾ ਮੈਨੂੰ ਕੁਛ ਬਣੂਗੀ ਇੰਨਾ ਹੀ ਨਹੀਂ ਗੀਤ ਵੀ ਆ ਰਿਹਾ ਇੱਕ ਹੋਰ ਕਿਹੜਾ ਮਿਸ ਪੂਜਾ ਤੇ ਰਵਿੰਦਰ ਗਰੇਵਾਲ ਦਾ ਗੀਤ ਆ ਰਿਹਾ ਹੈ ਮੱਖੀ ਕਿਉਂ ਸੁਣ ਲਈ ਮੱਖੀ ਪਿਣਕੂਗੀ ਵੀ ਪਿਣਕੂਗੀ ਵੀਰੇ ਪਿਣਕ ਚੁੱਕੀ ਹੈ ਆ ਚੁੱਕਿਆ ਹੈ ਗੀਤ ਠੀਕ ਹੈ ਠੀਕ ਹਾਂ ਤੂੰ ਐਂ ਦੱਸ ਭੰਡਾ ਕਿ ਤੁਹਾਡੇ ਚੈਨਲ ਤੇ ਸਾਰਾ ਦਿਨ ਫਿਲਮਾਂ ਦੀਆਂ ਖਬਰਾਂ ਆਉਂਦੀਆਂ ਕਿ ਕੋਈ ਹੋਰ ਵੀ ਪ੍ਰੋਗਰਾਮ ਪੇਸ਼ ਕਰਦੇ ਹੋ ਬਹੁਤ ਸਾਰੀਆਂ ਖਬਰਾਂ ਆਉਂਦੀਆਂ ਨੇ ਵੀਰੇ ਕੱਲੀਆਂ ਖਬਰਾਂ ਹੀ ਨਹੀਂ ਇਹਦੇ ਵਿੱਚ ਪ੍ਰੋਗਰਾਮ ਆਉਂਦਾ ਲੋਕ ਸਾਂਝ ਅੱਛਾ ਵੀਰੇ ਉਹਦੇ ਵਿੱਚ ਅਸੀਂ ਕਰਦੇ ਆ ਲੋਕਾਂ ਦੇ ਨਾਲ ਹੋਰ ਵੀ ਦਿਲਚਸਪ ਗੱਲਾਂ ਇਹ ਤਾਂ ਬਹੁਤ ਵਧੀਆ ਗੱਲ ਹੈ ਬਿਲਕੁਲ ਪਿੰਡਾਂ ਬਾਰੇ ਜਾਣਕਾਰੀ ਦੇਣਾ ਤਾਂ ਬਹੁਤ ਵਧੀਆ ਗੱਲ ਹੈ ਸਾਰਿਆਂ ਲੋਕਾਂ ਨੂੰ ਪਤਾ ਲੱਗ ਜਾਂਦਾ ਦੂਰ ਦੂਰ ਤੱਕ ਵੀ ਫਲਾਣਾ ਕਿਹੜਾ ਪਿੰਡ ਹੈ ਕਿੱਥੇ ਕਿਵੇਂ ਵੱਸਦਾ ਤੇ ਕੀ ਉੱਥੋਂ ਦਾ ਇਤਿਹਾਸ ਆ ਬਿਲਕੁਲ ਹੋਰ ਕੀ ਪ੍ਰੋਗਰਾਮ ਆਉਂਦੇ ਆ ਭੰਡਾ ਹੋਰ ਸਾਡਾ ਪ੍ਰੋਗਰਾਮ ਆਉਂਦਾ ਹਸਤੀਆਂ ਜਿਹਦੇ ਵਿੱਚ ਅਸੀਂ ਬਹੁਤ ਵਧੀਆ ਵਧੀਆ ਚੰਗੀਆਂ ਹਸਤੀਆਂ ਦੀ ਬਾਇਓਗ੍ਰਾਫੀ ਦੱਸਦੇ ਹਾਂ ਜਿਵੇਂ ਕਿ ਸਰਦੂਲ ਸਿਕੰਦਰ ਜੀ ਦੀ ਸਾਡੀ ਆ ਚੁੱਕੀ ਹੈ ਆਪਣਾ ਰਾਜ ਬਰਾੜ ਜੀ ਦੀ ਬਾਇਓਗ੍ਰਾਫੀ ਆ ਚੁੱਕੀ ਹੈ ਹੋਰ ਵੀ ਬਹੁਤ ਬਾਇਓਗ੍ਰਾਫੀਆਂ ਆ ਚੁੱਕੀਆਂ ਵੀਰੇ ਜੇ ਤੈਨੂੰ ਮੈਂ ਪ੍ਰੋਗਰਾਮ ਬਣਾਉਣ ਲੱਗ ਜਾਣਾ ਆ ਮੇਰਾ ਥੁੱਕ ਮੁੱਕ ਜੂ ਪ੍ਰੋਗਰਾਮ ਨਹੀਂ ਮੁੱਕੜੇ ਇੰਨੇ ਪ੍ਰੋਗਰਾਮ ਆਉਂਦੇ ਨੇ ਸਾਡੇ ਸਮਝਿਆ ਚਲੋ ਵਧੀਆ ਗੱਲ ਆ ਤਾਂ ਸਾਰਿਆਂ ਨੂੰ ਚਾਹੀਦਾ ਫਿਰ ਤਾਂ ਦੇਖਣੇ ਪ੍ਰੋਗਰਾਮ ਬਿਲਕੁਲ ਵੇਖਣੇ ਚਾਹੀਦੇ ਆ ਤੂੰ ਸਬਸਕ੍ਰਾਈਬ ਕੀਤਾ ਚੈਨਲ ਹਾਂ ਮੈਂ ਵੀ ਕੀਤਾ ਹੋਇਆ ਅੱਛਾ ਤੇ ਫਿਰ ਤੂੰ ਪ੍ਰੋਗਰਾਮ ਕਿਉਂ ਪੁੱਛ ਰਿਹਾ ਹੈ ਮੈਂ ਤਾਂ ਪੁੱਛ ਰਿਹਾ ਸੀ ਮੈਂ ਕਿਹਾ ਜਿੰਨਾ ਵੀਰ ਭਰਾਵਾਂ ਨੂੰ ਨਹੀਂ ਪਤਾ ਉਹਨਾਂ ਨੂੰ ਵੀ ਪਤਾ ਲੱਗ ਜਾਊ ਵੈਰੀ ਗੁੱਡ ਸਿਆਣਾ ਹੋ ਗਿਆ ਜੇ ਤੇਰਾ ਕੱਦ ਛੋਟਾ ਹੁੰਦਾ ਤਾਂ ਤੈਨੂੰ ਮੈਂ ਥਾਪੀ ਦੇਣੀ ਸੀ ਉਹ ਥਾਪੀ ਤਾਂ ਤੂੰ ਹੁਣ ਵੀ ਤੱਕ ਨਾ ਦੇਈ ਗਿਆ ਉੱਤਰ ਹੈ ਹਾਂ ਹੁਣ ਪਰ ਮੇਰਾ ਤੈਨੂੰ ਥਾਪੀ ਦੇਣ ਨੂੰ ਵੀ ਜੀ ਨਹੀਂ ਕਰਦਾ ਕਿਉਂ ਮੈਂ ਕਿਹਾ ਐਵੇਂ ਕਿਤੇ ਕਰੋਨਾ ਨਾ ਕਰਾਈ ਫਿਰਦਾ ਉਹ ਹੱਥਾਂ ਨੂੰ ਲੱਗ ਜੇ ਓਏ ਪਹਿਲਾਂ ਸਾਡੇ ਟੈਸਟ ਹੁੰਦੇ ਨੇ ਚੈਨਲ ਤੇ ਆਉਣ ਲੱਗਿਆ ਸਮਝਿਆ ਚੰਗੀ ਤਰ੍ਹਾਂ ਸੈਨੀਟਾਈਜ਼ ਹੋਈਦਾ ਹੈ ਪੂਰਾ ਕੇਅਰ ਕਰੀਦੀ ਹੈ ਵੀਰੇ ਪੂਰੀ ਕੇਅਰ ਨਾਲੇ ਜੇ ਕਰੋਨਾ ਤਾਂ ਹੁਣ ਆਮਿਰ ਖਾਨ ਨੂੰ ਵੀ ਹੋ ਗਿਆ ਹੈ ਬਾਲੀਵੁੱਡ ਦੀਆਂ ਕਈ ਹਸਤੀਆਂ ਨੂੰ ਕਰੋਨਾ ਹੋਇਆ ਵੀ ਆ ਵੀਰੇ
ਸਾਡੀ ਗੱਲ ਕਰਦਾ। ਇੰਨਾ ਹੀ ਨਹੀਂ, ਹੁਣ ਤਾਂ ਲੋਕ ਟੀਕੇ ਵੀ ਲਵਾ ਰਹੇ ਨੇ, ਜਿਵੇਂ ਕੱਲ ਪਰਸੋਂ ਮੈਂ ਦੇਖਿਆ ਗਾ ਆਪਣੇ ਫੇਸਬੁੱਕ 'ਤੇ ਉਹਨੇ ਪਾਇਆ ਆਪਣੇ ਸੰਜੇ ਦੱਤ ਨੇ, ਉਹਨੇ ਵੀ ਕਰੋਨਾ ਦਾ ਟੀਕਾ ਲਵਾਇਆ ਹੀ ਹੈ। ਅਤੇ ਇੰਨਾ ਹੀ ਨਹੀਂ, ਧਰਮਿੰਦਰ ਜੀ ਨੇ ਵੀ ਕਰੋਨਾ ਦਾ ਟੀਕਾ ਲਵਾਇਆ ਹੀ ਹੈ। ਅਤੇ ਜਾਂਦਾ ਹੋਇਆ ਤੂੰ ਮਾਸਕ ਪਾ ਕੇ ਜਾਂਦੀ, ਪੁਲਿਸ ਵਾਲਿਆਂ ਨੇ ਤੇਰੇ ਵੀ ਟੀਕਾ ਲਾ ਦੇਣਾ ਹੀ ਆ, ਸਮਝੇ? ਮੈਨੂੰ ਲੱਗਦਾ ਤੇਰੇ ਆਉਂਦੇ ਹੋਏ ਤੇ ਲੱਗਿਆ ਲੱਗਦਾ। ਹਾਂ ਨਹੀਂ ਵੀਰੇ, ਕੇਅਰ ਕਰੀ ਦੀ ਉਹਨਾਂ, ਮੈਂ ਪਹਿਲਾਂ ਵੀ ਦੱਸਿਆ ਉਹ ਟੀਕੇ ਟੂਕੇ ਦਾ ਭੰਡਾ ਲੱਗਦੇ ਰਹਿਣੇ ਆ, ਜੇ ਬਿਮਾਰੀਆਂ ਚੱਲਦੀਆਂ ਉਹਨਾਂ ਦੇ ਇਲਾਜ ਵੀ ਆਉਂਦੇ ਆ, ਜੇ ਇਲਾਜ ਆਉਂਦੇ ਆ ਤਾਂ ਹੀ ਬਿਮਾਰੀਆਂ ਦੀ ਰੋਕਥਾਮ ਹੁੰਦੀ ਆ। ਸਹੀ ਗੱਲ ਆ ਬਾਈ, ਉਹ ਤਾਂ ਸਾਰੇ ਡਾਕਟਰ ਭਰਾ ਰਲ ਕੇ ਲੱਗੇ ਪਏ ਉਹਨਾਂ ਦੇ ਹੱਲ ਕੱਢਣ। ਬਿਲਕੁਲ, ਰੱਬ ਭਲੀ ਕਰੂਗਾ, ਪਰਮਾਤਮਾ ਭਲੀ। ਤੂੰ ਐਂ ਦੱਸ ਕੋਈ ਹੋਰ ਨਵਾਂ ਗਾਣਾ ਕਿਹੜਾ ਆ? ਅੱਛਾ, ਗਾਣਾ ਆ ਰਿਹਾ ਹਰਫ ਚੀਮਾ। ਅੱਛਾ, ਹਰਫ ਚੀਮਾ ਲੈ ਕੇ ਆਇਆ ਨੱਕ ਤੇ ਮੱਖੀ। ਬਿਲਕੁਲ, ਨੱਕ ਤੇ ਮੱਖੀ ਬਹਿਣ ਦੇਣੀ ਕਿ ਨਹੀਂ ਦੇਣੀ? ਦੇਣੀ ਪੈਂਦੀ, ਇਹਦਾ ਗਾਣਾ ਸੁਣ ਪਤਾ ਲੱਗ ਜੂ ਬੈਠੀ ਆ ਕੇ ਨਹੀਂ ਬੈਠੀ। ਠੀਕ ਆ, ਠੀਕ ਆ, ਹਾਂ ਚਲੋ। ਤੇ ਇੱਕ ਮੈਨੂੰ ਹੋਰ ਯਾਰ ਪਤਾ ਲੱਗਿਆ ਸੀ ਉੜਦੀ ਉੜਦੀ ਖਬਰ ਜੀ। ਕਿਹੜੀ? ਵੀ ਕਿਹੜੀ ਖਬਰ ਬਾਰੇ ਗੱਲ ਕਰਦਾ ਸੀ ਮੈਂ? ਖਬਰਾਂ ਨੇ ਤਾਂ ਦਿਮਾਗ ਖਾ ਛੱਡਿਆ ਈ। ਹੋਰ ਖਬਰਾਂ ਘੱਟ, ਅਫਵਾਹਾਂ ਵੱਧ ਹੁੰਦੀਆਂ ਨੇ। ਟੀਵੀ ਚੈਨਲ ਦੇਖ ਲਓ, ਚਾਹੇ ਤੁਸੀਂ ਅਖਬਾਰ ਦੇਖ ਲਓ, ਗੱਲ ਕੁਛ ਹੋਰ ਹੁੰਦੀ ਆ, ਲਿਖਿਆ ਕੁਛ ਹੋਰ ਪਿਆ ਹੁੰਦਾ। ਬਹੁਤ ਅਫਵਾਹਾਂ ਮਿਲਦੀਆਂ ਨੇ, ਅਫਵਾਹਾਂ ਤੋਂ ਬਚ ਕੇ ਰਿਹਾ ਕਰੋ। ਇਸੇ ਕਰਕੇ ਰਹੀਦਾ, ਕੋਈ ਵੀ ਨਿਊਜ਼ ਵੇਖਣੀ ਆ ਤੁਸੀਂ ਉਹਦੇ ਆਫੀਸ਼ੀਅਲ ਚੈਨਲ ਤੇ ਦੇਖੋ, ਉਹਦੀ ਪੜਤਾਲ ਕਰਿਆ ਕਰੋ, ਐਵੇਂ ਅਫਵਾਹਾਂ ਮਗਰ ਨਾ ਲੱਗਿਆ ਕਰੋ। ਬੰਦਾ ਯਕੀਨ ਕਿਵੇਂ ਕਰੇ? ਭੰਡਾ ਭੰਡਾ ਯਕੀਨ ਕਰਨਾ ਤਾਂ ਬੜੀ ਮੁਸ਼ਕਲ ਦੀ ਗੱਲ ਹੈ। ਇਹ ਤਾਂ ਹੁਣ ਜੇ ਤੈਨੂੰ ਮੈਂ ਵਿਸਥਾਰ ਨਾਲ ਦੱਸਾਂ ਤਾਂ ਟਾਈਮ ਬੜਾ ਹੀ ਲੱਗ ਜਾਣਾ ਹੀ। ਮੈਂ ਤੈਨੂੰ ਟੁੱਟਵੀਂ ਜੀ ਗੱਲ ਦੱਸਾਂ, ਕੋਈ ਵੀ ਗੱਲ ਆਉਂਦੀ ਆ ਉਹਨੂੰ ਸੋਚਿਆ ਕਰੋ। ਰੱਬ ਨੇ ਦਿਮਾਗ ਦਿੱਤਾ ਹੈ, ਚਟਨੀ ਖਾਣ ਲਈ ਨਹੀਂ ਦਿੱਤਾ, ਇਹ ਸੋਚਣ ਵਾਸਤੇ ਦਿੱਤਾ ਹੀ ਆ। ਇਹਨੂੰ ਸੋਚਿਆ ਕਰੋ ਕਿ ਗੱਲ ਹੈ ਕੀ ਤੇ ਕਰ ਰਿਹਾ ਕੀ, ਸਮਝ ਆਈ ਕੁਛ? ਪਤਾ ਨਹੀਂ ਅਫਵਾਹ ਹੈ ਕਿ ਸਚਾਈ ਆ। ਜਿਵੇਂ ਕਈ ਜਿਹੜੇ ਲੋਕ ਜਿਹਨਾਂ ਤੋਂ ਸਿੱਖੇ ਹੁੰਦੇ ਆ, ਕਈ ਉਸਤਾਦਾਂ ਨੂੰ ਭੁੱਲ ਜਾਂਦੇ ਆ, ਕਈ ਵਾਰੀ ਉਸਤਾਦ ਗੁਮਰਾਹ ਕਰ ਜਾਂਦੇ ਆ। ਬਿਲਕੁਲ ਬਿਲਕੁਲ, ਇੱਦਾਂ ਦੀਆਂ ਬਹੁਤ ਸਾਰੀਆਂ ਫਿਲਮੀ ਜਗਤ ਨਾਲ ਜੁੜੀਆਂ ਵੀ ਖਬਰਾਂ ਆਉਂਦੀਆਂ। ਹਾਂ, ਹੁਣ ਇਹ ਤੇਰੀ ਗੱਲ ਨਾਲ ਮੈਂ ਬਿਲਕੁਲ ਸਹਿਮਤ ਆ। ਪਤਾ ਨਹੀਂ ਉਹ ਅਫਵਾਹ ਜਾਂ ਕਿਵੇਂ ਆ, ਆ ਪਿੱਛੇ ਜੇ ਆ ਰਹੀ ਸੀ ਆਪਣੇ ਉਸਤਾਦ ਨੂੰ ਭੁੱਲਿਓ, ਕਿਹੜੀ ਕਲਾਕਾਰ ਨਹੀਂ ਸੁਨੰਦਾ ਸ਼ਰਮਾ, ਹਾਂ ਉਹ ਹੁਣ ਪਤਾ ਨਹੀਂ ਕਿਸ ਹੱਦ ਤੱਕ ਸਹੀ ਹੈ, ਪਰ ਹੁਣ ਆਮ ਲੋਕ ਦੇਖ ਕੇ ਤਾਂ ਇਹੀ ਕਹਿ ਰਹੇ ਨੇ ਕਿ ਉਹਦਾ ਜੋ ਉਸਤਾਦ ਆ ਅੱਜ ਵੀ ਗਰੀਬੀ ਵਿੱਚ ਆ, ਅਤੇ ਸੁਨੰਦਾ ਸ਼ਰਮਾ ਕਿੱਥੇ ਆ? ਉਹਨੇ ਆਪਦੇ ਉਸਤਾਦ ਦੀ ਆ ਕੇ ਭਣਖੇ ਨਹੀਂ ਲਈ, ਉਹਦੇ ਬਾਰੇ ਸੋਚਿਆ ਨਹੀਂ, ਅੱਜ ਤੀਕ ਨਹੀਂ ਪੁੱਛਿਆ। ਹੁਣ ਦੇਖਿਆ ਜਾਵੇ ਤਾਂ ਇਹਨੂੰ ਜੇ ਲੋਕ ਅਸਲੀਅਤ 'ਚ ਲੈਣ ਤਾਂ ਇਹੀ ਕਹਿਣਗੇ ਸੁਨੰਦਾ ਸ਼ਰਮਾ ਇੱਕ ਜਾਣੀ ਕਿ ਮਤਲਬ ਹੋਰ ਆਪਣਾ ਮਤਲਬ ਕੱਢਿਆ, ਗੁਰੂ ਨੂੰ ਭੁੱਲ ਗਈ। ਗੁਰੂ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ, ਅਤੇ ਮੈਨੂੰ ਨਹੀਂ ਲੱਗਦਾ ਕਿ ਉਹ ਇੱਦਾਂ ਭੁੱਲ ਸਕਦੀ ਆ, ਹੋ ਸਕਦਾ ਕਿ ਇਹ ਅਫਵਾਹ ਹੀ ਹੋਵੇ। ਬਿਲਕੁਲ, ਅਤੇ ਇੰਨਾ ਹੀ ਨਹੀਂ, ਮਿਲਦੇ ਜੁਲਦੇ ਚਿਹਰਿਆਂ ਦੀਆਂ ਵੀ ਬੜੀਆਂ ਖਬਰਾਂ ਆਈ ਜਾਂਦੀਆਂ ਨੇ। ਹਾਂ ਇਹ ਵੀ ਭੰਡਾ ਮੈਂ ਸੁਣੀਆਂ। ਸੁਣੀ ਹੈ ਨਾ ਤੂੰ ਗੱਲ? ਗੱਲਾਂ ਤਾਂ ਵੀਰੇ ਆਈ ਜਾਂਦੀਆਂ ਅਤੇ ਸੁਣੀ ਜਾਂਦੀਆਂ ਨਾ, ਹੁਣ ਆਪਾਂ ਨਾ ਚੱਲੀਏ ਇੱਥੋਂ, ਇੱਦੋਂ ਪਹਿਲਾਂ ਕਿ ਆਪਾਂ ਨੂੰ ਕੋਈ ਆ ਕੇ ਕਹੇ ਤਾਂ ਆਪਾਂ ਛੁੱਟੀ ਲਈਏ, ਬਣਦੀ ਹੈ ਨਾ ਛੁੱਟੀ ਲੈਣ। ਸੋ ਦੋਸਤੋ, ਬਹੁਤ ਵਧੀਆ ਚੈਨਲ ਹੈ ਜੀ ਇਹਨਾਂ ਭਰਾਵਾਂ ਦਾ, ਬਹੁਤ ਵਧੀਆ ਨਿਊਜ਼ ਦਿੰਦੇ ਆ, ਖਬਰਾਂ ਆਉਂਦੀਆਂ, ਤਰ੍ਹਾਂ ਤਰ੍ਹਾਂ ਦੇ ਪ੍ਰੋਗਰਾਮ ਦੇਖਣ ਲਈ ਸਾਡਾ ਚੈਨਲ ਤੁਸੀਂ ਸਬਸਕ੍ਰਾਈਬ ਕਰੋ, ਜ਼ਰੂਰ ਦੇਖੋ। ਜਿਨ੍ਹਾਂ ਦੋਸਤਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਾਡਾ ਯੂਟਿਊਬ ਚੈਨਲ ਪੰਜਾਬ ਸਟਾਰ ਟੀਵੀ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਹੋਰ ਦੋਸਤਾਂ ਮਿੱਤਰਾਂ ਤੱਕ ਪਹੁੰਚਦਾ ਕਰੋ, ਜਿਹੜੇ ਕਿ ਜਿਨ੍ਹਾਂ ਨੂੰ ਫਿਲਮੀ ਜਗਤ ਨਾਲ ਜੁੜੀਆਂ ਖਬਰਾਂ ਅਸੀਂ ਲੈ ਕੇ ਆਵਾਂਗੇ। ਇੰਨਾ ਹੀ ਨਹੀਂ ਦੋਸਤੋ, ਚੈਨਲ ਦੇ ਡਿਸਕ੍ਰਿਪਸ਼ਨ ਵਿੱਚ ਤੁਸੀਂ ਆਪਣੇ ਕਮੈਂਟ ਬਾਕਸ ਵਿੱਚ ਜਾ ਕੇ ਸਾਨੂੰ ਕਮੈਂਟ ਕਰਕੇ ਦੱਸਿਆ ਵੀ ਕਰੋ ਕਿ ਤੁਹਾਨੂੰ ਸਾਡਾ ਪ੍ਰੋਗਰਾਮ ਕਿਸ ਤਰ੍ਹਾਂ ਦਾ ਲੱਗ ਰਿਹਾ, ਸੁਝਾਅ ਵੀ ਦਿਆ ਕਰੋ, ਅਸੀਂ ਤੁਹਾਡੇ ਹਰ ਇੱਕ ਗੱਲ ਨੂੰ ਸਿਰ ਮੱਥੇ ਰੱਖਾਂਗੇ, ਤੁਹਾਡੇ ਨਾਲ ਸਹਿਮਤ ਹੋਵਾਂਗੇ, ਤਾਂ ਕਿ ਹੋਰ ਜੋ ਤਬਦੀਲੀਆਂ ਅਸੀਂ ਕਰ ਤੁਸੀਂ ਚਾਹੁੰਦੇ ਹੋ ਉਸ ਤਰ੍ਹਾਂ ਅਸੀਂ ਕਰਦੇ ਰਹੀਏ ਤੁਹਾਡੀ ਨਾਲ ਮਿਲ ਕੇ, ਅਤੇ ਤੁਸੀਂ ਸਾਡੇ ਨਾਲ ਮਿਲ ਕੇ ਚੱਲੋ। ਸੋ ਦੋਸਤੋ, ਅਸੀਂ ਇਸੇ ਤਰ੍ਹਾਂ ਦੇ ਹੀ ਤੁਹਾਡੇ ਨਾਲ ਹੋਰ ਮਨੋਰੰਜਨ ਕਰਦੇ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਡਾ ਚੈਨਲ ਦੇਖਦੇ ਰਹੋ ਪੰਜਾਬ ਸਟਾਰ ਟੀਵੀ। ਧੰਨਵਾਦ।